आगे पीछे पूछ ज्यादा है बर्फ पहनी है मिसी यूनुस। अस्सलाम वालेकुम संगियो दोस्तों, निके तो बड़े हो, क्या हाल है जी? ठीक है, खैरियत है? अच्छा आई एक दफा फिर बारिश तो मौसम और आसमान ऊपर गहरे बादल आई। अस तुसें दसने जी, इस तो पहले जी स्नोफॉल तुसें दसी सी बात तौली पी रावलाकोट ने एरिया दसी सी, आई जी खूबसूरत जी स्नोफॉल साढ़े अपने शहर पलंदरी भी हुई, अपने ग्राम भी हुई, अपने एरिए भी हुई। अज पलंदरी दी खूबसूरत जगह तुसें दसा जिते स्नोफॉल तो बाद वो एरिए कितने प्यारे लगने, ते इसलिए मैं खलता ना इसे लंदरी तुस देखी सकते पीछे खूबसूरत जहा मौसम आना सुहाना। और हूँ जोड़ा सा सफर का टॉप नहीं रस्ता तुसा ही जुड़ी तो इस एरिए ने खूबसूरत खूबसूरत पॉइंट जोड़े दे स्नोफॉल तो बाद वो दसने हूँ तुम सारे जुड़े रहे है जी दोस्तों। तुम देखी सकने इसके आखने जी पलंदरी ने मोनाल जीते तुम कल तो पलंदरी शहर ने पूरे नज़ारे करी सकने। पीछे तुम देखी सकने कैडेट कॉलेज पलंदरी ने ग्राउंड शराउंड भी नज़र इसने पीछे बारल पंथल उरी पराठ और फलियाँ इस्लामपुरा उसके बाद तार त्राच पीछे संधा डन्ना टावर तार त्राच टावर पांच पीर रॉक्स और बुलंदरी शहर एक खूबसूरत जी वादी। डेस्टिनेशन ऊपर पहुंचे हैं जितने असर स्नोफॉल लभी यार थोड़ी थोड़ी दी ये उस तरह नहीं नहीं हालांकि साढ़ा सफर और उपर नहीं तरफ से मोटरसाइकिल साढ़ा सफर था हाथ को ठंडे हो गए से इतने थोड़े सीन से यदा जी बुलंदरी ना खूबसूरत जहा विजिटिंग एरिया विजिटिंग काम जिसके आने नक्कर नाली पलंदरी ए चीज जी सुकी नहीं है बड़ी मशहूर होनी तो इसलिए इतने भी बर्फ पे गई और जेडे कोई परिंदे दे उन्होंने खूबसूरत जी बोलने नहीं आवाज़ असंगे अच्छी और पीछे और लोग भी जो थे अपने कमों का जो इसलिए टूरी पे सुबह सुबह टाइम द और यह तुम देखी सकने पीछे पहाड़ा जड़ी थी वो पूरी सफेद चादर ओढ़ी नहीं और सामने अगर कैमरा मैन तुम्हें दसी सकें तो कुछ बच्चे जो अपनी शरारतों में इसलिए मसरूफ दे इन्हें देखी तो अपना बचपन याद आया। ठीक है जिसल बंदा बिल्कुल वाटर प्रूफ होना उन्होंने घर आई मोने करने से ठंडे होने पर होंगे अच्छा लेकिन है वो उम्र नहीं जी बंदा फुल इंजॉय करना असल उम्र असल जो लाइफ में किसान हो ही आना जिस बंदा बिल्कुल हर किस्म की टेंशन फ्री हो इंजॉय करना ये जी नक्कर नाली ने सीन हूँ जुलने अगे और तुम भी मजीद खूबसूरत एरिए ए देखी सकने हो जी कि बच्चे कोई जरा ना अपने बर्फ जी नाजीन ए निकोटा भी आया ठीक एक पिछले नसी आ जो होते बार रुने से इन्हें देखी मैं अपना बचपन याद आया ठीक इन्हें कोला पूछा क्या ला वो ये ठीक है ए क्या रखे मैं यहाँ इस क्या फंक्शन आ इसी बजे रुने हाँ। ते फिर कपड़े नहीं सीजने हाँ। ते ठंडे नहीं आने वो है उफ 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 ये हाथ नहीं तो सालू देखो ते खूब इंजॉय करने आए हाँ ते इतने हम कोल नहीं ना कोई ना तो तुसा सही रूड़ी दसवा दे और यो कितने को नहीं हो इतने इतने बहु हो रहा तो जो बारिश नहीं रही हाँ ते वो क्यों ना ठीक वो हाथ गर्म करिए हाथ गर्म करिए अच्छा ते तू ही ठंडा माना है उफ वो इसने हाथ बहुत ठंडे हो जाए अयो शाहपुर दासो कोई रखी जरूरी ना रुने रही है हाँ। देखो ही देसी जुगाड़ माशाल्लाह इस बच्चे ने जबरदस्त इसी क्या क्या बयान है चादर का त्रोड़ा चादर त्रोड़ा भाई ऊपर शाहपुर जा रही थले रखी स्लाइडिंग कर रहा जी बच्चा माशाल्लाह जबरदस्त बचपन होना जी ठीक है रहा डन्ना नागेश्वर टॉप ने सीन माशाल्लाह यह जगह डन्ना नागेश्वर ऊपर टॉप दा और अस इसे मेन रोड जो पीर गली है जिसमें इसे पर कलते नहीं आता पीछे तो देखा हुआ वो कला कर जरा तुम पहले भी दस ऐसा अपनी एक वीडियो भी जिसल इतने बारिश शर्फ ना सी बाहर में मौसम सा यो सीन दे पीछे सामने अगर तुम देखी सका कैमरा मैन तुम दस बालेला त्राड़खाल ना पिछला एरिया नया एरिया ना यो एरिए जिते बर्फबारी हो नहीं रहा देखो ना सीन माशाल्लाह जबरदस्त है सीन दे इन सीन्स नाल अस मजीद अगर जिसो और तुसों की आई एक जी दोस्तों जिस तरह अस तुसों की एक जर्नी इंजॉय करा रहे थे बर्फबारी नहीं अपने एरिए इस लास्ट पहुंची हूँ पीर गली
ਤੇ ਜੇ ਤੁਸੀਂ ਦੇਖਣੇ ਆ ਕਿ ਸਹੀ ਬਰਫ਼ ਪੈਂਦਾ ਹੈ। ਅੰਕਲ ਹੋਰ ਅਸਾਂ ਲੱਭੀ ਇਹਨਾਂ ਬਾਲੀ ਨਹੀਂ ਸੀ ਆਗ ਤਾਂ ਆਥ ਇੰਨੇ ਠੰਡੇ ਹੋਈ ਗਏ ਸੀ ਤੇ ਅੰਕਲ ਹੋਰ ਆਇਆ ਚੋ ਤੱਪੀ ਕਿਨੋ ਤਾਂ ਉਹਨਾਂ ਸੀ ਤੇ ਇਹਨਾਂ ਸੋ ਜੜਾ ਨੂੰ ਥੋੜੀ ਆਗ ਸੇਕੂ ਲੈ ਤੇ ਚਾਚਾ ਕਿਆ ਹਾਲ ਸੁਣੋ ਠੀਕ ਹੋ? ਠੀਕ ਹੈ। ਹਾਂ ਤੱਕਾ ਯਾ ਦੁਕਾਨ ਰੱਖੀ ਨਹੀਂ ਇੱਥੇ? ਆ ਦੁਕਾਨ ਹੈ। ਹਾਂ ਤੱਕਾ ਪੋਜੀਸ਼ਨ ਹੀ ਜੁਨੂ ਕੋ ਸੀਜ਼ਨ ਹੀ ਬਰਫ਼ ਕਮ ਪਈ ਹੈ ਨਾ? ਹਾਂ ਕਮ ਪਈ, ਅੱਗੇ ਪਿੱਛੇ ਬਹੁਤ ਜ਼ਿਆਦਾ ਬਰਫ਼ ਪੈਣੀ ਨਹੀਂ ਸੀ। ਜੁਨੂ ਜ਼ਾਰਾ ਬਾਰਿਸ਼ਾਂ ਵੀ ਨਹੀਂ ਹੋਈਆਂ ਗਾ ਰਹੇ। ਤਾਂ ਇੱਥੇ ਮੈਂ ਇਹ ਦੱਸੋ ਕਿ ਕੋਈ ਲੋਕ ਆਪਣਾ ਸਿਸਟਮ ਕਰਨੇ ਆ ਲੁਕੜੀ ਸ਼ੁਕੜੀ ਥੇ ਇੱਥੇ ਸਹੀ? ਹਾਂ ਲੁਕੜੀ ਹੈ। ਹਾਂ ਬਿਜਲੀ ਨਹੀਂ ਕਾ ਪੋਜੀਸ਼ਨ ਹੈ? ਬਿਜਲੀ ਬਸ ਠੀਕ ਹੈ। ਠੀਕ ਹੈ, ਥੋੜ੍ਹਾ ਸੜਕਾਂ ਦਾ ਮਸਲਾ ਦੱਸੋ ਲੋਕਾਂ। ਹਾਂ ਚਲੋ ਜੀ, ਇਹ ਖੂਬਸੂਰਤ ਜਗ੍ਹਾ ਨੇ ਰਹਿਣੇ ਵਾਲੇ ਦੇ ਚਾਚਾ ਔਰ ਇੱਥੇ ਦੁਕਾਨ ਕਰਨੇ ਪੀਰ ਗਲੀ ਜਾਂ ਪੀਰ ਗਲੀ ਖਾਸ ਪੀਰ ਗਲੀ ਜਿਹੜਾ ਬਾਜ਼ਾਰ ਆ ਲੋਕਾਂ ਜਾ ਇਹ ਉੱਥੇ ਦੇ ਤੇ ਅਸਾਂ ਅੱਗੇ ਗਏ ਸਾਂ ਡੰਨਾ ਪੋਠੀ ਮੀਰ ਖਾਨ ਵਾਲੇ ਪਾਸੇ ਤੁਸੀਂ ਸਾਰੇ ਨਾ ਨਾ ਬਸ ਠੀਕ ਹੈ ਤੁਸੀਂ ਸਾਰੇ ਨਜ਼ਾਰੇ ਇੰਜੋਏ ਕਰਾਉਣੇ ਸੀ ਇਹ ਦੇਸੀ ਮਾਹੌਲ ਅੱਗਾ ਦਾ ਵੀ ਜਿਹੜਾ ਨਾ ਮੈਂ ਤੁਸੀਂ ਚੈੱਕ ਕਰਾਈਏ। ਨਾਜ਼ਰੀਨ ਦੇਖੀ ਸਕਦੇ ਹੋ ਪੀਰ ਗਲੀ ਨੇ ਸੀਨ ਇਸਦਾ, ਪੀਰ ਗਲੀ ਪਲੰਦਰੀ ਦੇ ਆਸ ਔਰ ਖੂਬਸੂਰਤ ਜਿਹਾ ਇੱਕ ਸੀਨ ਦਾ ਪੂਰਾ ਬਰਫੂਨ ਮਾਸ਼ਾਅੱਲਾ ਜ਼ਬਰਦਸਤ ਇਸ ਤਰ੍ਹਾਂ ਅਸਾਂ ਵੀ ਸੇਕੇ ਜੀਪ ਇੱਕ ਵੀ ਖਲਤੀ ਨਹੀਂ 4x4 ਇੱਧਰ ਇਹ ਚੱਲੀ ਸਕਦੀ ਹੈ। ਇਹ ਦੇਖੋ ਜੀ ਇਹ ਚੀਜ਼ ਸੀ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਕਿ ਮਾਸ਼ਾਅੱਲਾ ਲੱਕੜੀਆਂ ਕਿਸ ਤਰ੍ਹਾਂ ਬਣਾਈਆਂ ਗਈਆਂ ਖੂਬਸੂਰਤ ਜਿਹਾ ਇੱਕ ਲੱਕੜੀਆਂ ਜਿਹੜੀਆਂ ਗਈਆਂ ਇਹ ਸਰਦੀ ਨਾਲ ਬੰਦੋਬਸਤ ਕੀਤਾ ਗਿਆ ਔਰ ਕੱਪੀ ਦਾ ਬੜੀ ਤਰਤੀਬ ਸੋ ਇੱਥੇ ਰੱਖੀ ਗਈਆਂ ਚਾਚੇ ਔਰ ਅਸਾਂ ਅੱਗ ਸ਼ੱਗ ਵੀ ਸੇਕੀ ਅੱਗ ਸ਼ੱਗ ਸੇਕੀ ਛੁੜੀ ਹੁਣ ਅਸੀਂ ਇੱਥੇ ਜਿਹੜਾ ਥੋੜ੍ਹੀ ਦੇਰ ਕਰੀ ਸਟੇ ਦਾ ਜੁਲਿਆਂ ਉੱਪਰ ਇਹ ਪੀਰ ਗਲੀ ਖਾਸ ਪੀਰ ਗਲੀ ਦੀ ਔਰ ਆਉਣ ਦੱਸ ਤੁਸੀਂ ਜੁੱਸਾਂ ਉੱਪਰ ਡੋਨਾ ਪੋਠੀ ਮੀਰ ਖਾਨ ਵਾਲੀ ਸਾਈਡ ਉੱਪਰ ਉਹ ਏਰੀਏ ਵੀ ਤੁਸੀਂ ਸਾਰੇ ਦੱਸਾਂ ਐਸੇ ਇੰਜੋਏ ਕਰੋ। ਪਿੱਛੇ ਮਸਜਿਦ ਨਾ ਛੱਤ ਉੱਪਰ ਬਰਫ਼ ਪੈ ਨੇ ਖੂਬਸੂਰਤ ਇੱਕ ਇਹ ਮੁਕਾਮ ਦਾ ਜੀ ਦਾ ਨਾਜ਼ਰੀਨ ਇਸਲਾਸ ਦੀਆਂ ਪੀਰ ਗਲੀ ਹੁਣ ਤੁਸਾਂ ਜਿਸ ਤਰ੍ਹਾਂ ਦੱਸਿਆ ਪੀਰ ਗਲੀ ਛੋਟਾ ਜਿਹਾ ਬਾਜ਼ਾਰ ਦੁਕਾਨਾਂ ਸ਼ਕਾਨਾ ਉਹਦੇ ਸਾਹਮਣੇ ਜੀ ਡੰਨਾ ਨਾਗੇਸ਼ਰ ਟੋਪ ਠੀਕ ਹੈ ਉਹ ਦਾ ਕਨਕੜੀ ਨਾ ਏਰੀਆ ਜਿਹੜੀ ਅੱਗੇ ਦਰਮਨੀ ਜਿਹੀ ਇਸ਼ਨੀ ਮਾਰੀ ਉਂਗਲੀ ਨੇ ਬਰਾਬਰ ਤੁਸੀਂ ਦੇਖੀ ਸਕਦੇ ਆ ਇਹ ਡੰਨਾ ਨਾਗੇਸ਼ਰ ਟੋਪ ਦਾ ਪੂਰਾ ਮਾਸ਼ਾਅੱਲਾ ਇੱਕ ਬਿਊਟੀਫੁਲ ਸੀਨ ਹੈ ਤੁਸੀਂ ਦੇਖੀ ਸਕਦੇ ਆ ਕਿ ਬੂਟਿਆਂ ਇਸਦਾ ਜਿਹੜੀ ਬਰਫ਼ ਪਈ ਨਹੀਂ ਔਰ ਬੂਟਿਆਂ ਲੜਕੀ ਨਹੀਂ ਵਾ ਇੱਕ ਆਪਣਾ ਸੀਨ ਔਰ ਆਪਣਾ ਨਜ਼ਾਰਾ ਦੱਸਣੀ ਔਰ ਇਸ ਰੋਡਾਰ ਵੀ ਅਸਾਂ ਆ ਇਸੀ ਵੀ ਬਰਫ਼ ਪਈ ਨਹੀਂ ਲੇਕਿਨ ਅਸ ਤੁਸੀਂ ਲੋਕਾਂ ਨੂੰ ਉਹ ਚੀਜ਼ ਦੱਸਣੀ ਚਾਹੁੰਦੀ ਆ ਕਿ ਉਹ ਡੰਨਾ ਨਾਗੇਸ਼ਰ ਇੱਕ ਵਾਇਰਲ ਜਗ੍ਹਾ ਦੀ ਤੁਸੀਂ ਸਾਰੇ ਲੋਕਾਂ ਦੇਖੀ ਨਹੀਂ ਸੀ ਇਸ ਰੋਡ ਉੱਪਰ ਉਹ ਜਿਹੜਾ ਦਾ ਪੀਰ ਗਲੀ ਰੋਡ ਦੀ ਨੱਕਰ ਨਾਲੀ ਸੀ ਇਹ ਸ਼ੁਰੂ ਹੋਣੀ ਬਲਕਿ ਬੁਣ ਜ਼ਿਲ੍ਹਾ ਹਾਵੀ ਅਸ਼ਨੀ ਔਰ ਇੱਕ ਪੰਦਰੀ ਰੈਸਟ ਹਾਊਸ ਕੋਲ ਵੀ ਰੋਡ ਅਸ਼ਨੀ ਜਾਂ ਨੱਕਰ ਨਾਲੀ ਉਤਾਨਾ ਤੱਕ ਪੱਕੀ ਦੀ ਅੱਗੇ ਸੋਲਿੰਗ ਦੀ ਇਸ ਉੱਪਰ ਇਤਨੀ ਜ਼ਬਰਦਸਤ ਜਿਹੜਾ ਦਾ ਟੂਰਿਸਟ ਸਪੋਟ ਅਸ਼ਨੇ ਜਿਹੜੇ ਓਜਲ ਸੀ ਅਸਾਂ ਤੁਸੀਂ ਕਿ ਜਿਹੜਾ ਦਾ ਉਹਨਾਂ ਨੇ ਬਾਹਰ ਨੇ ਮੌਸਮ ਵਿੱਚ ਉਹਨਾਂ ਨੇ ਨਜ਼ਾਰੇ ਕਰਾਏ ਸੀ ਆਈ ਬਰਫ਼ਬਾਰੀ ਨੇ ਮੌਸਮ ਵਿੱਚ ਵੀ ਤੁਸੀਂ ਕਿ ਉਹ ਸਾਰੇ ਸੀਨ ਦੱਸਣੇ ਤਾਂ ਹੁਣ ਜੁਲਿਆ ਸਾ। ਅੱਛਾ ਇੱਕ ਗੱਲ ਜਿਹੜੀ ਮੈਂ ਭੁੱਲ ਗਿਆ ਸੀ ਆਈ ਅਤੀਕ ਸਾਹਿਬ ਕੀ ਮੈਂ ਬਹੁਤ ਮਿਸ ਕਰਨਾ ਇਸ ਔਰ ਉਹਨਾਂ ਨੇ ਨਿਸ਼ਾਨੀ ਨੇ ਤੌਰ ਉੱਪਰ ਆਈ ਮੈਂ ਟੋਪੀ ਲਾਈ ਕਿੰਦੀ ਕਿ ਵੀਡੀਓ ਵਿੱਚ ਤੁਸੀਂ ਅਤੀਕ ਸਾਹਿਬ ਕੀ ਮਿਸ ਨਾ ਕਰਾ ਕੋਈ ਮਸਰੂਫੀਅਤ ਨਹੀਂ ਵਜ੍ਹਾ ਅਸੀਂ ਟਾਈਮ ਨਹੀਂ ਦੇ ਸਕੇ ਤਾਂ ਆਈ ਉਹਨਾਂ ਦੀ ਜਗ੍ਹਾ ਉਹਨਾਂ ਦੀ ਨਿਸ਼ਾਨੀ ਜਿਹੜੀ ਹੈ ਟੋਪੀ ਅਸਾਂ ਲਾਈ ਕਿੰਦੀ। ਜੀ ਤਾਂ ਨਾਜ਼ਰੀਨ ਫਾਈਨਲੀ ਅਸੀਂ ਉਸ ਏਰੀਏ ਪਹੁੰਚੀ ਹਾਂ ਜਿੱਥੇ ਅਸੀਂ ਤੁਸੀਂ ਐਕਸਪਲੋਰ ਕਰਨਾ ਚਾਹੁੰਦੇ ਸੀ ਇੱਕ ਖੂਬਸੂਰਤ ਜਿਹਾ ਏਰੀਆ ਜਿਹੜਾ ਪਲੰਦਰੀ ਨਾ ਏਰੀਆ ਦਾ ਔਰ ਇਸ ਲਈ ਅਸ ਪਹੁੰਚੇ ਹਾਂ ਈਰੋਟਾ ਗਰੀ ਤੇ ਇਸ ਜਗ੍ਹਾ ਕੀ ਆਖਨੇ ਪਿੱਛੇ ਤੁਸੀਂ ਦੇਖੀ ਸਕਦੇ ਆ ਕਿ ਟੰਡੀਆਂ ਵਿੱਚ ਖੂਬਸੂਰਤ ਜਿਹੀਆਂ ਔਰ ਇਹਨਾਂ ਵੀ ਬਰਫ਼ ਸ਼ਰਫ਼ ਪਈ ਨਹੀਂ ਔਰ ਇਸ ਲਈ ਵੀ ਬਰਫ਼ ਜਿਹੜੀ ਲੋਕੀ ਬਰਫ਼ ਜਿਹੜੀ ਵਾ ਲੱਗੀ ਨਹੀਂ ਦੀ ਔਰ ਇਹ ਜਿਹੜਾ ਦਾ ਏਰੀਆ ਪੂਰਾ ਤੁਸੀਂ ਦੇਖੀ ਸਕਦੇ ਆ ਕਿ ਬਰਫ਼ ਸਾਂ ਚਿੜਚਾਉਣ ਹੋਈ ਆ ਲੋਕਾਂ ਨੇ ਮਕਾਨਾਂ ਨੇ ਜਿਹੜੇ ਛੱਤ ਨੇ ਡਿਜ਼ਾਇਨ ਦਿਓ ਸਪੈਸ਼ਲੀ ਇਸ ਵਜ੍ਹਾ ਤੋਂ ਇੱਥੇ ਇਹ ਡਿਜ਼ਾਇਨ ਦਿੱਤੇ ਜਾਣਗੇ ਜਿਸ ਇੱਥੇ ਬਰਫ਼ ਸ਼ਰਫ਼ ਪਿਆ ਨਹੀਂ ਤਾਂ ਬਰਫ਼ ਖਲੀ ਨਾ ਸਕੇ ਜ਼ਿਆਦਾ ਦੇਰ ਆਰ ਵਾ ਬੁਨ ਟਈ ਪਿਆ ਤਾਂ ਇਸ ਲਈ ਖੂਬਸੂਰਤ ਪਿੱਛੇ ਦਰਖਤ ਜਿਹੜੇ ਦੇ ਇਹ ਵੀ ਲੱਗਣੇ ਔਰ ਇਹ ਮੈਦਾਨ ਜਿਹੜਾ ਦਾ ਈਰੋਟੇ ਨਾ ਮੈਦਾਨ ਇਹ ਇੰਤਾ ਹੀ ਖੂਬਸੂਰਤ ਜਗ੍ਹਾ ਦੀ ਇੱਥੇ ਸਿਰਫ ਇਹ ਸੀਨ ਦਾ ਕਿ ਯਾਰ ਟੂਰਿਸਟ ਦੀ ਥੋੜ੍ਹੀ ਉਹ ਜਲੀ ਯਾਰ ਉਹ ਜੋ ਲਾਣੇ ਨੇ ਜਿਹੜੀ ਵਜ੍ਹਾ ਇਹ ਵਾਰ ਰੋਡ ਨਾ ਨਾ ਹੋਣਾ ਸਾਹਮਣੇ ਪਾਰ ਅਗਰ ਕੈਮਰਾਮੈਨ ਤੁਸੀਂ ਦੱਸ ਸਕਣ ਤਾਂ ਉਹ ਦਿਆ ਜੀ ਡੰਨਾ ਨਾਗੇਸ਼ਰ ਟੋਪ ਔਰ ਯੋਦਾ ਈਰੋਟਾ ਔਰ ਪਿੱਛੇ ਨੇ ਸੀਨ ਦੇਖੋ ਮਾਸ਼ਾਅੱਲਾ ਖੂਬਸੂਰਤ ਇਹ ਜਿਹੜੇ ਬਰਫ਼ ਇਸ ਲਈ ਖਲਤੀ ਨਹੀਂ ਨਾ ਬੂਟਿਆਂ ਉੱਪਰ ਤਾਂ ਇਹ ਇੱਕ ਆਪਣਾ ਇੱਕ ਸੀਨ ਪੇਸ਼ ਕਰਨੀ ਜ਼ਬਰਦਸਤ VIP ਇੱਕ ਸੀਨ ਇਹ ਪੇਸ਼ ਕਰਨੀ ਤਾਂ ਉਮੀਦ ਹੈ ਅੱਜ ਨੀ ਵੀਡੀਓ ਤੁਹਾਨੂੰ ਪਸੰਦ ਆਈ ਅਸੀਂ ਵੀਡੀਓ ਪਸੰਦ ਦੱਸਿਆ ਲਾਈਕ ਸ਼ੇਅਰ ਕਮੈਂਟਸ ਕਰੀ ਛੋੜਾ ਔਰ ਇਸ ਦੀ ਉੱਪਰ ਦਾ ਜਿਹੜਾ ਦਾ ਡੰਨਾ ਪੋਠੀ ਮੀਰ ਖਾਨ ਜਿਹੜਾ ਖਾਸ ਇਸ਼ਨਾ ਔਰ ਫਿਰ ਉੱਪਰ ਗਏ ਸੀ ਨਹਿਰੀਆਂ ਨਾ ਏਰੀਆ ਇਸ਼ਨਾ ਠੀਕ ਉਸ ਏਰੀਏ ਵੀ ਬਹੁਤ ਜ਼ਿਆਦਾ ਬਰਫ਼ ਦੀ ਔਰ ਹੁਣ ਅਸਾਂ ਆਏ ਨੇ ਮੋਟਰਸਾਈਕਲ ਦਿਓ
ਤੇ ਜਿਹੜਾ ਮੋਟਰਸਾਈਕਲ ਦਾ ਸਾਡਾ ਹੁਣ ਜਾਂ ਉੱਪਰ ਸਾਰੀ ਚੜ੍ਹਾਈ ਦੀ ਤੇ ਉਹ ਚੜ੍ਹਾਈ ਚੜ੍ਹਨਾ ਨਹੀਂ ਤੇ ਪੈਦਲ ਬਹੁਤ ਸਾਰਾ ਦਾ ਤੇ ਮੌਸਮ ਵੀ ਹਾਲੇ ਖਰਾਬ ਹੋਣਾ ਕਿਆ ਪਤਾ ਹੋਰ ਬਰਫ਼ ਨਾ ਪਈ ਅੱਛਾ ਇਸ ਗੱਲਾਂ ਅਸ ਹੁਣ ਚਾਸਨ ਸ਼ੁਕਰਾ ਇਜਾਜ਼ਤ ਇੱਥੇ ਤੱਕ ਔਰ ਈਰੋਟੇ ਕੀ ਐਕਸਪਲੋਰ ਕਰਨਾ ਸਾਡਾ ਮੇਨ ਕੰਮ ਸਾ ਗਿਆ ਅਸ ਇਸ ਈਰੋਟਾ ਕੇ ਤਿਮ ਰੋਟਾ ਕੇ ਆਹਨੇ ਇਸ ਈਰੋਟਾ ਮਰਹਾਲੀ ਚ ਆਹਨੇ ਇਸ ਈਰੋਟੇ ਕੀ ਐਕਸਪਲੋਰ ਕਰਨਾ ਖੂਬਸੂਰਤ ਜਿਹੀ ਵਾਦੀ ਦੀ ਤੁਸੀਂ ਦੇਖੀ ਸਕਣਾ ਪਿੱਛੇ ਔਰ ਲੋਕਾਂ ਨੇ ਕੱਚੇ ਮਕਾਨ ਵੀ ਹੈ ਔਰ ਪੱਕੇ ਟੀਨਾ ਵਾਲੇ ਮਕਾਨ ਵੀ ਹੈ ਔਰ ਜ਼ਬਰਦਸਤ ਇੱਥੇ ਤਕਰੀਬਨ ਦੋ ਦੋ ਇੰਚ ਤਰ੍ਹਾਂ ਦਾ ਇੰਚ ਇਸ ਲਾਈ ਤੇ ਬਰਫ਼ ਪਈ ਗਈ ਔਰ ਮਜ਼ੀਦ ਹਲੇ ਬਰਫ਼ ਜਿਹੜੀ ਦੀ ਵਾ ਲੱਗੀ ਨਹੀਂ ਵੀ ਦੀ ਔਰ ਜਿਹੜੀ ਇਸ ਲਾਈ ਧੂੰ ਦਸ਼ਨੀ ਵਾ ਦਸ਼ਨੀ ਕਿ ਹੋਰ ਇੱਥੇ ਬਰਫ਼ ਲੱਗ ਸੀ ਤੇ ਖੂਬਸੂਰਤ ਜਿਹਾ ਸੀਨ ਦਾ ਇੰਨਾ ਸੀਨ ਸੰਗੇ ਤੁਸਾਂ ਕੋਲ ਚਾਹ ਸੀ ਇਜਾਜ਼ਤ ਔਰ ਇੱਕ ਨਈ ਜਗ੍ਹਾ ਨਈ ਵੀਡੀਓ ਸਾਂ ਫਿਰ ਮੁਲਾਕਾਤ ਅਸੀਂ ਫੀ ਅਮਾਨਿਲਾ।